चुप कर चुप कर मिट्टी चुप कर कर दी एदा भी पता है ज्यादा ही बिगड़ गई है चुप कर चुप कर चुप कर सोखा चुप आई ते रोज फोन लाउने आ तीन दिन हो गए जिस दिन तेरे को होके आए हाँ आन के भी मैं रात को फोन लाया तो सस तेरी ने कहता भी सौंगी आ जे हाँ पता होंदा भी ये इदा दरकत कर दे अं पहुंच देना भाभी मैं कि दवाई लैन गई होगी तो ताई है ना मैं मतलब अंदरों ही नहीं उदन का कढ़िया उन्होंने मैनू तो ऐह उन्होंने नींद गोलियां दे के सुट छिड़ना मैं सारा दिन सुध बुद्ध ही नहीं रही रही मतलब तू दवाई लैन गई नहीं मैं भाभी कितने भी नहीं गई जिदन तुम गए ही उदन भी मैनू तो पहला कोई होश ही नहीं मुड़के जो मैं होश आई उदो तुम ढी मैं आवाज सुनी ही जान लग्या जी तो मैं तुम आवाजा भी मारियाँ पर तुम मैनू आवाज ही नहीं दी चाबी गवाच गई अहीं गईआं नौ सासी हाय हाय इन्नी पत्थर दे जनानी की पता इदां दी ते है नहीं जिदां दी हाडी थापण के अंदर सुटी सानू चावा पाणी पैलां की सोचदे सी उथे बुआ बंद कर छना उन्होंने दोवां दरवाजियां दीआं बाहरों कुंडियां ला हटदे सी जिहड़े कमरे च भाभी मैनूं उन्होंने बंद कीता सी ना ओह कमरे दे दो दरवाजे आ एक कमरा दा दरवाजा जिहड़ा हवेलीआं नूं जांदा वा उधरों की नाके ज्यादातर हवेली चे जाते हैं अज भी सवेरे ना डैडी हुणी पानी ढाउन गए ही उधर नूं ते डैडी नूं कितें फोन आ गया उदो मैनूं होश ही पर उन्होंने नहीं पता भी ये होश च वा तो वह फोन करते करते डैडी बाहर चल गए तो इन्होंने बाहरों कुंडा ने लाया तो फिर मैं फिर उस वेले निकल दी कीती कुड़ी ने फिर भी दलेरी विखाई निकल आई चंगी किस्मत ही भाभी अजे मैं निकल नहीं रही ही तो पम्मा वीर आ गया अगों पड़ा चढ़ावा चंगा पुलिस लक्षण किए मैं बड़े गुस्से नील वे तू कुड़ी पता नहीं की मार चाह बना लिया कुट चाह लिया चुप कर दिता लिया गाड़ी आ गया बच गई हिम्मत कर ली निकल आई नहीं तो उन्हें की पता तेरे ना की करना ही करना तो की भाभी दोवें इन्ने उतरे ना अगे तो डैडी पहला चंगे रेंदे होंदे सी मेरे नाल हुण तो डैडी भी नाल ही रल गए जिदन तुसीं गए ही ना तो डैडी अंदरे ही जदों मैं तुहानूं आवाज मार लगी ना तो डैडी ने उस वेले मैनूं मूंह घोटता मेरा मैनूं बोलण ही नहीं दिता बाद च कोई गल नहीं तेरी एक एक नसीहत का बदला लगेगा तेरा भरा ऐदा ही नहीं आई तो सारिया गलों को लुका रहे भी चलो रिश्ता बचा रहे घर कई गल् हो जा पर जो रिश्ते ही नहीं रहे तो फिर इन्होंने भी एक बार कन्ना हाथ लवावे चुप कर खराब हो गई उपर तेरे ने उत्थे पहला भी व्याह कराया नखत्ते ने ते जदो इनू हां ते जदो इस गल दा इनू पता लगा ना ते सास सहुरे ने तीन दिन होए अंदरे बंद कीती रोटी ना पानी बड़ी गर्मी जी पापा दे चाचा भी मुड़के इदा मुंडे सद ले अगले सट्टा पेटा ला के गां जान गया वादा वधूगा कोई गल नहीं पुलिस दे हाथ केस दवांगे पर मम्मी डा वड्डा धोखा
ਧੋਖਾ ਦੇ ਪੁੱਤ ਬੜਾ ਵੱਡਾ ਅਸੀਂ ਤਾਂ ਰਿਸ਼ਤੇਦਾਰੀ 'ਚ ਹੀ ਮਾਰੇ ਗਏ ਕਿ ਚਲੋ ਆਪਣੇ ਆਪਣੇ ਲੱਖ ਲਾਣ ਤਾਂ ਇਹੋ ਜਿਹੇ ਆਪਣਿਆਂ ਦੇ ਵਿੱਚ ਕੁੜੀ ਦਾ ਰਿਸ਼ਤਾ ਕਰਨ ਦਾ ਇਹਨੂੰ ਤਾਂ ਸੱਤ ਬਗਾਨੇ ਲੱਭੇ ਹੁੰਦੇ ਨਾ ਉਦੋਂ ਦੇ ਨੱਥ ਪਾ ਕੇ ਰੱਖੇ ਹੁੰਦੇ ਆਪਣੇ ਹੁਣ ਕਰਕੇ ਅਸੀਂ ਕੋਈ ਕਹਿ ਨਹੀਂ ਸਕੇ ਵੀ ਰਿਸ਼ਤੇਦਾਰੀ ਦੇ ਵਿੱਚ ਵਾ ਕਿੱਡਾ ਵੱਡਾ ਉਹਲਾ ਰੱਖਿਆ ਮੰਮੀ ਉਹਨਾਂ ਨੇ ਮੈਨੂੰ ਤਾਂ ਗੁੱਸਾ ਚੜ ਚੜ ਆਉਣ ਡਿਆ ਵਾ ਗੁੱਸਾ ਕੀ ਸਾਰਾ ਦਿਨ ਅਸੀਂ ਉੱਥੇ ਬਹਿ ਕੇ ਆ ਗਈਆਂ ਘਰ ਇਹ ਅੰਦਰ ਸੁੱਤੀ ਕੁੱਟ ਕੇ ਤੇ ਅਸੀਂ ਬੈੱਡਾਂ ਤੇ ਚਾਹਾਂ ਪੀ ਕੇ ਆ ਗਈਆਂ ਤੁਸੀਂ ਵੀ ਤਾਂ ਵੇਖਿਆ ਨਹੀਂ ਕਿਤੇ ਅੰਦਰ ਬਾਹਰ ਵੜ ਕੇ ਅਸੀਂ ਕੀ ਵੇਖਣਾ ਸੀ ਪਤਾ ਨਹੀਂ ਮੇਰਾ ਦਿਲ ਉਦੋਂ ਵੀ ਘੁੰਮ ਘੁੰਮ ਕਰਦਾ ਸੀ ਵੀ ਅੰਦਰ ਨੂੰ ਜਿੰਦਾ ਵੱਜਾ ਵਾ ਆਂਦੇ ਅਸੀਂ 9-7 ਸੈਰ ਤੇ ਗਈਆਂ ਹਾਂ ਚਾਬੀ ਗਵਾਚ ਗਈ ਆ ਅੰਦਰ ਫੋਨ ਨਹੀਂ ਵੱਜਣ ਡਿਆ ਸੀ ਸਾਡਾ ਤਾਂ ਵੀ ਦਿਮਾਗ ਕੰਮ ਨਹੀਂ ਕੀਤਾ ਤੇ ਪਤਾ ਲੱਗਾ ਸੀ ਬਾਹਰ ਮੰਮੀ ਹੋਣੀ ਆਈਆਂ ਵਾ ਨੇ ਤੇ ਆਵਾਜ਼ਾਂ ਮਾਰੀਆਂ ਕਹਿੰਦੀ ਜਦੋਂ ਮੈਂ ਆਵਾਜ਼ਾਂ ਮਾਰੀਆਂ ਤੇ ਸਹੁਰਾ ਅੰਦਰੇ ਹੀ ਉਹਨੇ ਮੂੰਹ ਬੰਦ ਕਰਕੇ ਤੇ ਅੰਦਰੇ ਸੁੱਟ ਦਿੱਤੀ ਹਾਂ ਮੇਰਾ ਤਾਂ ਜੀ ਕਰਨ ਡਿਆ ਇਹੋ ਜਿਹੇ ਨੂੰ ਜੀਂਦਿਆਂ ਨੂੰ ਅੱਗ ਲਾ ਕੇ ਤੇ ਫੂਕ ਦੇ ਗੋਰੇ ਮੈਂ ਵੇਖਾਂ ਹੁਣ ਕਿਤੇ ਇਹ ਨਾ ਚੱਲ ਜੇ ਮਾਰ ਗੋਰੇ ਮੇਰੀ ਗੱਲ ਸੁਣ ਹਾਏ ਹਾਏ ਰੱਬਾ ਮੁੰਡਾ ਵੀ ਚੱਲ ਗਿਆ ਮਗਰੇ ਕਿਤੇ ਜ਼ਿਆਦਾ ਹੀ ਨਾ ਸੱਟਾਂ ਪੇਟਾਂ ਲਾ ਦੇਣ ਹਾਏ ਹਾਏ ਪਰਮਜੀਤ ਦੇ ਦਿਮਾਗ ਨੂੰ ਕੀ ਹੋ ਗਿਆ ਵਾ ਇਹਨੇ ਜਦੋਂ ਪਤਾ ਸੀ ਇਹਨੂੰ ਆਪਣੇ ਮੁੰਡੇ ਦੀਆਂ ਕਰਤੂਤਾਂ ਦਾ ਵੀ ਉੱਥੇ ਪਹਿਲਾਂ ਹੀ ਚੜਾ ਕਰਕੇ ਬੈਠਾ ਵਾ ਅਤੇ ਇਹਨੇ ਸਾਡੀ ਕੁੜੀ ਦੀ ਜ਼ਿੰਦਗੀ ਉਹ ਬਰਬਾਦ ਕੀਤੀ ਆ ਮੇਰਾ ਤਾਂ ਹੁਣ ਜੀ ਕਰਦਾ ਵੀ ਇਹਨੂੰ ਚੰਗੀ ਚੌਲਾਂ ਨੂੰ ਚਿੱਟੀ ਕਰਾਂ ਇਹਨੂੰ ਜਾ ਕੇ ਇਹਨੂੰ ਹੈਂ ਚੱਲ ਗਏ ਇਕੱਲੇ ਮੈਨੂੰ ਖੜਦੇ ਨਾਲ ਗੁੱਤੇ ਵਾਲ ਦਿੰਦੀ ਅਗਲਿਆਂ ਨੇ ਹੁਣ ਮੈਨੂੰ ਨਹੀਂ ਛੱਡਣਾ ਮੇਣੇ ਮਾਰ ਮਾਰ ਭੈਣ ਤੇ ਮੇਰੀ ਆ ਪਰ ਇੱਕ ਵਾਰੀ ਮੈਨੂੰ ਜੋ ਲੈਣ ਦੇ ਇਹਦੀ ਗੁੱਤੇ ਵਾਲ ਨਾ ਦਿੱਤਾ ਤੇ ਮੇਰਾ ਨਾਮ ਵੀ ਦਵਿੰਦਰ ਨਹੀਂ ਆ ਹਾਇਆ ਕੁੜੀ 3 ਦਿਨ ਅੰਦਰ ਬੰਦ ਕਰ ਛੱਡੀ ਜੇ ਕੁੜੀ ਨੂੰ ਕੋਈ ਹੋ ਜਾਂਦਾ ਤੇ ਅਗਲਿਆਂ ਮੈਨੂੰ ਨਹੀਂ ਛੱਡਣਾ ਵੀ ਕੁੜੀ ਗਈ ਕਿੱਥੇ ਆ ਉਹ ਤੇ ਰੱਬ ਦਾ ਸ਼ੁਕਰ ਆ ਵੀ ਇੱਥੇ ਬੂਹਾ ਖੁੱਲ੍ਹਾ ਰਹਿ ਗਿਆ ਤੇ ਕੁੜੀ ਨਿਕਲ ਕੇ ਘਰ ਆ ਗਈ ਆ ਹਾਇਆ ਕੁੜੀ ਦਾ ਤੇ ਛੱਡਿਆ ਫੱਕਾ ਨਹੀਂ 3 ਦਿਨ ਹੋਏ ਭੁੱਖੀ ਆ ਦਵਾਂ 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 ਘੁੱਟ ਚਾਹ ਚੂਹ ਤੇ ਰੋਟੀ ਦਵਾਂ ਵਿਚਾਰੀ ਨੂੰ ਹੱਦ ਹੋ ਗਈ ਇਹਨਾਂ ਵਾਲੀ ਅੰਤਰਿਆਂ ਵਾਲੀ ਰਿਤੀਏ ਸਾਡੇ ਨਾਲ ਰੱਬ ਨੇ ਵੱਟੇ ਲੈ ਰਹੇ ਸੀਗੇ ਇਹੋ ਜਿਹੀ ਉੱਟ ਗਏ ਕੀੜੇ ਪੈਰ ਰੱਬ ਕਰਕੇ ਕੁੱਟਣ ਵਾਲੇ ਯਾਰ ਮੇਰੀ ਧੀ ਦਾ ਕੀ ਫੱਕਾ ਨਹੀਂ ਛੱਡਿਆ ਕਿਤੇ ਚਾਹ ਪੀ ਮੈਂ ਗਈ ਜਿੱਦਾਂ ਪਹਿਲਾਂ ਕੀਤੀ ਏਦਾਂ ਹੀ ਕਰਨੀ ਆ ਲੌਂਗ ਲਾ ਕੇ ਕੈਪਟਨ ਦੇ ਪਾਪਾ ਮੇਰੀ ਇੱਕ ਗੱਲ ਮੰਨੋਗੇ ਦੱਸ ਤੇਰੀਆਂ ਮੰਨਦਾ ਆ ਤੇ ਫਾਈ ਨੂੰ ਫੜਿਆ ਮੈਂ ਨਹੀਂ ਆ ਤੁਸੀਂ ਮੈਨੂੰ ਨਾ ਇੱਦਾਂ ਕਰੋ ਬੱਸੇ ਚੜਾ ਦੋ ਮੈਂ ਨਾ ਯੂਪੀ ਵਾਲੀ ਭੂਆ ਕੋ ਚਲ ਜਾਨੀ ਆ ਤੇ ਜਦੋਂ ਗੱਲ ਠੰਡੀ ਹੋਊਗੀ ਫੇਰ ਮੈਂ ਘਰ ਆ ਜਾਊਂਗੀ ਅੱਛਾ ਬੱਲੇ ਤੇਰੇ ਜਦੋਂ ਚੈਨੀਆਂ ਪਾਉਣ ਦਾ ਮੌਕਾ ਸੀ ਉਦੋਂ ਗਾੜੀ ਹੁੰਦੀ ਸੀ ਕੈਸ਼ ਤੂੰ ਲੈਂਦੀ ਸੀ ਉਹਨਾਂ ਕੋਲ ਮੰਗਦੀ ਸੀ ਇਹ ਛੱਤਰ ਖਾਣ ਦਾ ਮੌਕਾ ਮੈਨੂੰ ਭਲੇ ਮਨ ਬੰਨੇ ਡਾਰੇ ਗਾੜੀ ਹੈ ਨਾ ਤੇ ਤੇਰੇ ਪੁਆੜੇ ਗਾੜੀ ਆਏ ਆ ਅੱਧੇ ਘੰਟੇ ਕੁੜੀ ਨੇ ਘਰ ਪਹੁੰਚ ਜਾਣਾ ਵਾ ਉਹਦੇ ਭਰਾ ਆਏ ਖੜੇ ਤੇ ਟੋਟੇ ਟੋਟੇ ਨਾ ਮੇਰੇ ਕਰਨੇ ਤੇਰੇ ਨਹੀਂ ਕਰਨੇ ਸਾਰੀ ਉਮਰ ਭੂਆ ਮੇਰੀ ਤੈਨੂੰ ਚੇਤੇ ਕਰਦੀ ਵੀ ਹੁਣ ਆਉਂਦੀ ਮੇਰੀ ਨਾ ਹੁਣ ਆਉਂਦੀ ਮਿਲਣ ਉਦੋਂ ਤੈਨੂੰ ਭੂਆ ਚੇਤੇ ਨਹੀਂ ਆਈ ਹੁਣ ਮੁਸੀਬਤ ਪਈ ਸੀ ਚੱਲ ਯੂਪੀ ਵਾਲ ਭੂਆ ਨੂੰ ਬੱਲੇ ਤੇਰੇ ਹੁਣ ਖਾਵਾਂਗੇ ਛੇਤਰ ਦੋ ਇਕੱਠੇ ਖਾਵਾਂਗੇ ਤੇ ਜੇ ਜਾਓ ਇਕੱਠੇ ਜਾਵਾਂਗੇ ਤੈਨੂੰ ਕੱਲੀ ਨੂੰ ਜਾਣ ਦਿੰਦਾ ਤੈਨੂੰ ਉੱਥੇ ਮੈਂ ਤੈਨੂੰ ਘੱਲਦਾ ਤੈਨੂੰ ਮੈਂ ਹੁਣ ਵੇਖੀ ਜੇ ਜੋ ਹੋਊਗੀ ਹੁਣ ਇੱਦਾਂ ਕਰ ਉਹਨੂੰ ਇੰਗਲੈਂਡ ਵਾਲੇ ਬਿੱਜੂ ਲਾ ਫੋਨ ਵੀ ਸਿਆਪੇ ਤੇਰੇ ਪਾਏ ਸਾਡੇ ਗਾੜੀ ਆਉਣ ਡੇ ਆ ਦੱਸ ਹੁਣ ਕੀ ਕਰੀਏ ਆਪਾਂ ਆਪਦੇ ਬੈਠਾ ਰਮਾਨਾ ਇੰਗਲੈਂਡ ਦੇ ਵਿਆਹ ਕਰਾ ਕੇ ਸਾਡੇ ਭਰਾ ਸਿਆਪਾ ਪਾਤਾ ਇੱਥੇ ਲਾ ਨੂੰ ਫੋਟੋ ਨਿਕਲ ਜਾਂਦੀ ਹੁਣ ਬੁਸਕੀ ਜਾਂਦੀ ਮੇਰੇ ਸਾੜੀ ਅੱਧੋ ਹੀ ਪਈ ਦੇ ਵਾਲੀ ਹੈਲੋ ਕੈਪਟਨ ਮਰ ਗਿਆ ਕੋਈ ਗੱਲ ਕਰ ਲਾ ਧਿਆਨ ਨਾ ਵੈਨ ਪਾਈ ਜਾਣੀ ਉੱਥੇ ਹੁਣ ਹੈਲੋ ਕੈਪਟਨ ਉਹ ਭਰਾਵਾ ਘਰੋਂ ਨਿਕਲ ਗਿਆ ਭੱਜ ਗਈ ਪੈਲੀਆਂ ਥੋੜੀ
अपने घर पहुंच गई हो इथे बड़ा वड्डा स्यापा पैना ही हुण दस असीं की करिए इथे हुण ओ तू ते आखी जाना ओ कर लो जे करो पर असीं भरा घर जिंदे मार के चल चले इथों ते तू ही खली बली हो जा जे तेरा लग गया ना पता इथों किसे नूं लगे दाता भी इथे रहिंदा वा ते तू ही अंदर होएगा इस सदर में हां आ अपनी मां नाल कर गल फड़ छेती कर गा हैलो हानू बड़ी वड्डी फिपता पई ओ ओदे भरा आ गए ते हानू वड्ड देना उहनां ने असीं ते इथों बूहे बंद करके चल चले हुण ते तू भी इदां कर जिहड़ी कंपनी दे विच इथों गया सी ना उतों खली बली हो जा मेरा पुत उन्होंने जो थाने रिपोर्ट करती ना तो उन्हें चुक के तेन इंडिया मारना डिपोर्ट करके अं तो पैसा भी बड़ा लाया तेरे चल साडे जड़िया पही तो झल लाँगे हूँ तेरा तो कुछ बन जे तेरी तो जिंदगी बन जे फिक्र तो तेरा ही आ कोई गल नहीं पैसा तेला हैगा वा इन्ने तो है ही जो लोड़ पऊ तो दस देंगे तेन फोन करके ਉਹ ਜਿੱਦਾਂ ਹੋ ਸਕੇ ਆਪਣਾ ਬਚਾ ਕਰ ਇਹਨੂੰ ਕਹਿ ਬਾਕੀ ਆਪਣਾ ਬਚਾ ਰੱਖੀ ਧਿਆਨ ਨਾ ਰਹੀ ਹੁਣ ਉਹਨਾਂ ਠੰਡੇ ਨਹੀਂ ਹੋ ਪੈਣਾ ਉਹਨਾਂ ਨੇ ਉਹਨੇ ਹੁਣ ਕੀ ਪਤਾ ਕੀ ਜਾ ਕੇ ਦੱਸਣਾ ਉਹਦੇ ਕੀ ਕਰਨਾ ਹੁਣ ਦੱਸਣਾ ਵੀ ਕਾਹਦਾ ਉਹਦੇ ਉਹਨੇ ਉਹਦੇ ਹਾਲਾਤਾਂ ਤੋਂ ਹੀ ਦੇਖ ਜਾਣਾ ਵਾ ਚਾਰ ਪੰਜ ਦਿਨ ਤੇ ਹੋ ਗਏ ਕਿਤੇ ਰੋਟੀ ਦੀ ਬੁਰਕੀ ਨਹੀਂ ਖਾਧੀ ਚੱਲ ਠੀਕ ਆ ਚੰਗਾ ਉਹ ਕਹਿੰਦਾ ਤੁਸੀਂ ਫਿਰ ਮੇਰਾ ਕੀ ਵੇਖਣ ਦੇ ਜਾਂਦੇ ਨਹੀਂ ਇੱਥੋਂ ਚਲ ਫਿਰ ਕੱਲ ਹੀ ਦੇ ਲਾੜੇ ਲੈਣੇ ਇੱਕ ਦੋ ਸੂਟ ਤੇ ਚੱਲੀਏ ਨਿਕਲੀਏ ਇੱਥੋਂ ਜਿੰਦਾ ਇੰਦਾ ਮਾਰ ਦੇਗਾ ਉੱਠ ਛੇਤੀ ਕਰ ਹਾਏ ਅਸੀਂ ਤੇ ਚੱਲ ਜਾਾਂਗੇ ਸਾਡੇ ਡੰਗਰ ਸਾਡੀ ਫਸਲ ਕੌਣ ਵੇਖੂਗਾ ਪਰ ਤੈਨੂੰ ਫਸਲ ਚੇਤਾ ਆ ਗਿਆ ਤੈਨੂੰ ਆਪੇ ਸਾਂਭ ਲੈਣਗੇ ਗਾਂ ਚੱਲ ਤੂੰ ਵੇਖੀ ਗਾਂ ਨਿਕਲ ਬਾਹਰ ਘਰੋਂ ਆ ਜਾਗਾ ਛੇਤੀ ਕਰ ਗਾ ਕਿਹੜੇ ਵੇਲੇ ਘੜੀ ਨੂੰ ਖੱਤੀ ਨਾਲ ਮੱਥਾ ਲੱਗ ਗਿਆ ਅਸੀਂ ਕੁੜੀ ਵਿਆਹ ਜੇ ਬੈਠੇ ਇਹਦੇ ਅੱਲ ਸਾਰੀ ਉਮਰ ਦੀ ਮੱਥੇ 'ਤੇ ਕਾਲਖ ਲੱਗ ਗਈ ਆ ਹੁਣ ਗਏ ਆ ਪਤਾ ਨਹੀਂ ਕਦੋਂ ਆਉਂਦੇ ਕਦੋਂ ਨਹੀਂ ਟੈਨਸ਼ਨ ਇੰਨੀ ਪਈ ਮੈਨੂੰ ਤੇ ਸੱਚੀ ਆਇਆ ਫੋਨ ਫਾਨ ਕੋਈ ਨਾ ਸ਼ਾਮਾਂ ਪੈ ਗਈਆਂ ਸੁੱਖ ਤੇ ਸੌਂ ਗਈ ਹੁਣ ਕਦੀ ਮੈਂ ਕਿਹਾ ਸੌਂ ਲੈ ਚੱਲ ਬਾਹਾਂ ਤੇ ਵੀ ਨੀਲ ਪਏ ਮੇਰੇ ਤੇ ਵੇਖ ਕੇ ਬੜਾ ਜੀ ਨੂੰ ਕੁਛ ਹੋਇਆ ਉਹਦੇ ਲਾਗੇ ਨਾ ਨਾ ਲਵੀਂ ਕੁੜੀ ਦੇ ਕਦੋਂ ਦੇ ਗਏ ਆ ਲਿਆ ਗਈ ਆ ਆ ਗਈ ਆ ਹਾਂ ਬੈਜੋ ਪਾਣੀ ਲਿਆਵਾਂ ਮਿਲੇ ਟੱਕਰੇ ਘਰ ਟੱਕਰ ਨਾ ਕਿੱਥੇ ਆਈ ਹਾਂ ਲੋਕ ਲਾ ਕੇ ਦੌੜ ਗਈ ਉਹਨਾਂ ਲੱਗਿਆ ਪਤਾ ਕਿਤੇ ਫਰਕ ਮਲੂਮ ਹੋ ਗਈ ਕਿੱਥੇ ਤੱਕ ਭੱਜ ਲੈਣਗੇ ਫੜੇ ਜਾਣੇ ਇਹੋ ਜਿਹੇ ਨੀ ਗੁੱਜੇ ਰਹਿੰਦੇ ਹੁੰਦੇ ਫਿਰ ਜਦੋਂ ਇਹਨੂੰ ਆਈ ਉਹ ਫਿਰ ਉਦੋਂ ਨਿਕਲ ਗਏ ਨਿਕਲ ਗਏ ਨਹੀਂ ਉੱਥੇ ਲੱਗ ਲੱਗ ਘਰਾਂ ਦੇ ਚਾਰ ਇਕੱਠੇ ਕਰਦੇ ਨੀ ਲੋਕਾਂ ਨੂੰ ਪਤਾ ਤਾਂ ਲੱਗਦਾ ਇਹਨਾਂ ਦੀ ਕਰਤੂਤ ਦਾ ਇਹੋ ਜਿਹੀਆਂ ਗੱਲਾਂ ਗੁੱਜੀਆਂ ਥੋੜੀ ਰਹਿੰਦੀਆਂ ਹੁੰਦੀਆਂ ਇਹਨਾਂ ਚੰਗੀ ਥੋੜੀ ਕੀਤੀ ਸਾਡੀ ਕੁੜੀ ਨਾਲ ਹੁਣ ਕੁੜੀ ਸੁੱਤੀ ਆ ਤੇ ਚਲੋ ਸੋਨੀ ਨੂੰ ਫੋਨ ਕਰੀ ਸੋਨੀ ਨੂੰ ਵੀ ਜੇ ਕਿਤੇ ਉਹਨਾਂ ਦੇ ਪਿੰਡਾਂ ਵੱਲ ਜਾਊਗੀ ਨਾ ਮੰਮੀ ਨੂੰ ਵੀ ਮੈਂ ਕਰਦੀ ਆ ਉਹ ਗੱਲ ਸੁਣ ਸੁੱਖ ਕਿੱਥੇ ਆ
ਸੁੱਤੀ ਸੁੱਤੀ ਮੈਂ ਤੇਰੇ ਗੱਲ ਕਰੂੰ ਇੰਨੇ ਦਿਨ ਹੋ ਗਏ ਸਾਰਾ ਕਸੂਰ ਤੇਰਾ ਪਰ ਉਹਨੇ ਸਾਂਢੂ ਵਾਲੀ ਕੀਤੀ ਨਹੀਂ ਹੈਂ ਉਹ ਹੈ ਹੀ ਨਹੀਂ ਉਹਦੀ ਵਟੇ ਦੀ ਨਹੀਂ ਨਾ ਨਹੀਂ ਆਪਣੇ ਮਰਜ਼ੀ ਕਰ ਸਕਦਾ ਵਾ ਜਾਵਾਂਗੇ ਇੱਕ ਵਾਰ ਉਹਨੂੰ ਦੱਸਾਂਗੇ ਫੇਰ ਜਦੋਂ ਵੀ ਛੁੱਟ ਕੇ ਆਏ ਜਾਂ ਜਿੱਦਾਂ ਵੀ ਛੱਡਣੇ ਨਹੀਂ ਮੈਂ ਬੰਦੇ ਸਿਆਣੇ ਸਿਆਣੇ ਲੈ ਕੇ ਥਾਣੇ ਦੋ ਤਿੰਨ ਵਾਰੀ ਗੇੜਾ ਮਾਰਿਓ ਪਿੱਛੇ ਉਹ ਆਂਦੇ ਸ਼ਾਮਾਂ ਦਾ ਕਰ ਲੈਣੇ ਇਕੱਠੇ ਰਿਸ਼ਤੇਦਾਰ ਹੀ ਸਾਰੇ ਉਹ ਪੁਲਫਾ ਦੇ ਚਿੰਤਾ ਨਾ ਕਰੋ ਤੁਸੀਂ ਉਹ ਆਂਦੇ ਅੱਜ ਥੁੱਪੜੀ ਲਾਉਣ ਦਾ ਬੜਾ ਤਰੀਕਾ ਵਾ ਦੱਸ ਦਾਂਗੇ ਵਧੀਆ ਵਧੀਆ ਵਾ ਅਕਲ ਹੀ ਤਾਂ ਆਉਣੀ ਆ ਗਾ ਸਿੱਖਿਆ ਕੀ ਆਊਗੀ ਲੋਕਾਂ ਨੂੰ ਜੇ ਇਦਾਂ ਹੀ ਛੁੱਕੇ ਛੜਤੇ ਅਸੀਂ ਤੇ ਇਦਾਂ ਦੇ ਲੋਕਾਂ ਦੇ ਧੀਆਂ ਭੈਣਾਂ ਨਾਲ ਇਦਾਂ ਹੀ ਅੰਦਰ ਵਾੜ-ਵਾੜ ਕੇ ਮਾਰ ਕੁੱਟ ਕਰਦੇ ਰਹਿਣਗੇ ਉਹ ਵੀ ਆਊ ਬਾਹਰੋਂ ਟੈਨਸ਼ਨ ਲਗਾ ਦੇ ਆਊਗਾ ਉਹਦੇ ਬਾਰੇ ਵੀ ਲਿਖਾ ਦੇਣਾ ਹੈ ਦਾਦਾ ਸਾਰਾ ਸਭ ਉਹਦੇ ਵਿੱਚ ਜਗ੍ਹਾ ਦਿੱਤਾ ਸਾਰਾ ਕੁਝ ਲਿਖਾ ਦੇ ਉਹਦਾ ਵੀ ਬਾਹਰੋਂ ਜੇਲ੍ਹ ਚ ਜਾਊਗੀ ਸਾਡੀ ਕੁੜੀ ਦੀ ਕਿਉਂ ਜ਼ਿੰਦਗੀ ਬਰਬਾਦ ਕਰਨੀ ਸੀ ਤਤੜਿਆ ਜੇ ਤੂੰ ਉੱਥੇ ਕਰਾ ਕੇ ਬੈਠਾ ਚੜਾ ਆਪਣਾ ਤੇ ਚੱਲ ਹੁਣ ਰੌਲਾ ਨਾ ਪਾਓ ਬੋਲੋ ਚੁੱਪ ਕਰੋ ਚਾ ਬਾਬਾ ਮੈਂ ਚਾਹ ਬਣਾਵਾਂ ਕੱਪ ਚਾਹ ਬਣਾਈਏ ਕੋਟਾ ਸਹੀ ਤਾਂ ਤੇ ਆਏ ਬਾਜੋ